Good morning, students. The next topic is the crystallization. So, what do you mean by crystallization? That is the formation of crystals. Basic principles की हुंदा to remove impurities from a mixture by first dissolving in a suitable solvent and then crystallizing out one component. Means ਜਦੋਂ ਅਸੀਂ ਕਿਸੇ ਮਿਕਸਚਰ ਦੇ ਵਿੱਚ ਮਿਕਸਚਰ ਦੇ ਵਿੱਚ ਇੰਪਿਊਰਿਟੀਜ਼ ਹੁੰਦੀਆਂ ਨੇ, ਜਦੋਂ ਅਸੀਂ ਇੰਪਿਊਰਿਟੀਜ਼ ਨੂੰ ਰਿਮੂਵ ਕਰ ਦਿੰਦੇ ਹਾਂ ਦੈਨ ਉਹਦੇ ਜੋ ਪਿੱਛੇ ਸੋਲਵੈਂਟ ਬਚਦਾ ਵਾ ਸੋ ਉਹਦੀ ਅਸੀਂ ਕੀ ਫਾਰਮ ਕਰ ਦਿੰਦੇ ਹਾਂ, ਕ੍ਰਿਸਟਲਸ ਫਾਰਮ ਕਰ ਦਿੰਦੇ ਹਾਂ। ਦੈਟ ਪ੍ਰੋਸੈਸ ਇਜ਼ ਨੋਨ ਐਜ਼ ਦਾ ਕ੍ਰਿਸਟਲਾਈਜੇਸ਼ਨ। ਫੋਰ ਐਗਜ਼ਾਮਪਲ ਅਸੀਂ ਗੱਲ ਕਰਦੇ ਹਾਂ ਕਾਪਰ ਸਲਫੇਟ ਸੋਲਿਊਸ਼ਨ। ਕਾਪਰ ਸਲਫੇਟ ਸੋਲਿਊਸ਼ਨ ਕੀ ਹੁੰਦਾ ਵਾ, ਇੰਪਿਓਰ ਫਾਰਮ ਦੇ ਵਿੱਚ ਹੁੰਦਾ ਵਾ। ਆਰ ਫਸਟ ਡਿਜ਼ੋਲਵ ਇਨ ਸਲਫਿਊਰਿਕ ਐਸਿਡ ਐਂਡ ਦੈਨ ਹੀਟਡ ਟੂ ਸੈਚੂਰੇਟਡ ਸੋਲਿਊਸ਼ਨ। ਮੀਨਸ ਅਸੀਂ ਕਾਪਰ ਸਲਫੇਟ ਸੋਲਿਊਸ਼ਨ ਦੇ ਵਿੱਚ ਸਮ ਅਮਾਊਂਟ ਜਿਹੜਾ ਹੈਗਾ ਵਾ ਸਲਫਿਊਰਿਕ ਐਸਿਡ ਐਡ ਕਰਕੇ ਉਹਨੂੰ ਗਰਮ ਕਰਦੇ ਹਾਂ। ਉਨਾ ਚਿਰ ਗਰਮ ਕੀਤਾ ਜਾਂਦਾ ਜਦੋਂ ਤੱਕ ਕਿ ਉਹ ਕੀ ਨਹੀਂ ਹੋ ਜਾਂਦਾ ਵਾ, ਸੈਚੂਰੇਟ ਸੋਲਿਊਸ਼ਨ ਨਹੀਂ ਬਣ ਜਾਂਦਾ ਵਾ। ਨਾਓ ਦਿਸ ਸੋਲਿਊਸ਼ਨ ਇਜ਼ ਲੈਫਟ ਓਵਰਨਾਈਟ। ਫਿਰ ਅਸੀਂ ਉਹਨੂੰ ਕੀ ਛੱਡ ਦਿੰਦੇ ਹਾਂ, ਓਵਰਨਾਈਟ, ਮਤਲਬ ਕਿ ਬਿਨਾਂ ਹਿਲਾਏ ਅਸੀਂ ਉਹਨੂੰ ਪਿਆ ਰਹਿਣ ਦਿੰਦੇ ਹਾਂ। ਸੋ ਓਨਲੀ ਪਿਓਰ ਕਾਪਰ ਸਲਫੇਟ ਜਿਹੜੇ ਕ੍ਰਿਸਟਲਸ ਨੇ ਫਾਰਮ ਹੋ ਜਾਂਦੇ ਨੇ, whereas impurities are left behind in the solution. These solutions can be thus filtered so as to get pure copper sulfate crystals on filter paper. हाँ जी स्टूडेंट्स, ਜਦੋਂ ਅਸੀਂ ਮਤਲਬ ਕਿ ਜਦੋਂ ਅਸੀਂ ਉਹਨੂੰ ਪੂਰੀ ਰਾਤ ਜਿਹੜੇ ਹੈਗੇ ਨੇ ਐਜ਼ ਇਟ ਪਿਆ ਰਹਿਣ ਦਿੰਦੇ ਹਾਂ ਦੈਨ ਫਿਰ ਅਸੀਂ ਕੀ ਆ ਸਾਡੇ ਕੋਲੇ ਜਦੋਂ ਅਸੀਂ ਉਹਨੂੰ ਫਿਲਟਰ ਕਰਦੇ ਹਾਂ, ਫਿਲਟਰ ਕਰਨ ਦੇ ਨਾਲ ਜੋ ਪਿੱਛੇ ਮਟੀਰੀਅਲ ਫਿਲਟਰ ਆਊਟ ਹੋ ਜਾਏਗਾ ਦੈਟ ਇਜ਼ ਦਾ ਪਿਓਰ ਕਾਪਰ ਸਲਫੇਟ ਹੋਏਗਾ। then ਸਾਡੇ ਕੋਲ ਕੁਐਸਚਨ ਆਉਂਦਾ ਵਾ, ਵਾਈ ਇਜ਼ ਕ੍ਰਿਸਟਲਾਈਜੇਸ਼ਨ ਬੈਟਰ ਦੈਨ ਅਵੈਪੋਰੇਸ਼ਨ। ਕ੍ਰਿਸਟਲਾਈਜੇਸ਼ਨ ਵਧੀਆ ਕਿਉਂ ਹੈ ਐਜ਼ ਕੰਪੇਅਰ ਟੂ ਅਵੈਪੋਰੇਸ਼ਨ, ਉਹਦੀ ਗੱਲ ਕਰਾਂਗੇ ਅਸੀਂ। ਸਮ ਸੋਲਿਡਸ ਡੀਕੰਪੋਜ਼ ਔਰ ਗੈਟ ਚਾਰਜਡ ਅਪੋਨ ਹੀਟਿੰਗ ਔਰ ਡਰਾਈ ਨੈਸ ਡੂਰਿੰਗ ਦਾ ਅਵੈਪੋਰੇਸ਼ਨ। ਫੋਰ ਐਗਜ਼ਾਮਪਲ ਸ਼ੂਗਰ। ਅਸੀਂ ਗੱਲ ਕਰਦੇ ਹਾਂ ਜਦੋਂ ਅਸੀਂ ਅਵੈਪੋਰੇਸ਼ਨ ਕਰਦੇ ਹਾਂ ਤਾਂ ਜਿਹੜੇ ਹੈਗੇ ਨੇ ਸਮ ਜਿਹੜੇ ਹੈਗੇ ਨੇ ਸੋਲਿਡਸ ਨੇ ਉਹ ਡੀਕੰਪੋਜ਼ ਹੋ ਜਾਂਦੇ ਨੇ ਅਤੇ ਚਾਰਜ ਹੋ ਜਾਂਦੇ ਨੇ ਅਪੋਨ ਹੀਟਿੰਗ, ਔਰ ਡਰਾਈਨੈਸ ਆ ਜਾਂਦੀ ਹੈ ਜਦੋਂ ਜਾਂ ਅਸੀਂ ਉਹਨੂੰ ਜਦੋਂ ਅਵੈਪੋਰੇਸ਼ਨ ਕਰਦੇ ਹਾਂ। ਇਸ ਤਰੀਕੇ ਨਾਲ ਜਿਹੜਾ ਹੈਗਾ ਵਾ ਕ੍ਰਿਸਟਲਾਈਜੇਸ਼ਨ ਬੈਟਰ ਜਿਹੜੀ ਹੈਗੀ ਆ ਪ੍ਰੋਸੈਸ ਹੈ। ਸਮ ਇੰਪਿਊਰਿਟੀਜ਼ ਰਿਮੇਨ ਡਿਜ਼ੋਲਵਡ ਇਨ ਸੋਲਿਊਸ਼ਨ ਆਫਟਰ ਫਿਲਟਰੇਸ਼ਨ। ਸਮ ਜਿਹੜੀਆਂ ਇੰਪਿਊਰਿਟੀਜ਼ ਹੈਗੀਆਂ ਨੇ ਡਿਜ਼ੋਲਵ ਹੀ ਰਹਿੰਦੀਆਂ ਨੇ ਇਨ ਦਾ ਸੋਲਿਊਸ਼ਨ ਦੇ ਵਿੱਚ ਆਫਟਰ ਫਿਲਟਰੇਸ਼ਨ। ਔਨ ਅਵੈਪੋਰੇਸ਼ਨ ਥੀਸ ਇੰਪਿਊਰਿਟੀਜ਼ ਡੂ ਨਾਟ ਅਵੈਪੋਰੇਟ ਐਂਡ ਰਿਮੇਨਸ ਵਿਦ ਦਾ ਮਿਕਸਚਰ। ਹਾਂਜੀ ਸਟੂਡੈਂਟਸ, ਜਦੋਂ ਅਵੈਪੋਰੇਸ਼ਨ ਹੁੰਦੀ ਆ ਤਾਂ ਜਿਹੜੀਆਂ ਕੁਝ ਕੁ ਇੰਪਿਊਰਿਟੀਜ਼ ਨੇ ਉਹ ਅਵੈਪੋਰੇਟ ਨਹੀਂ ਹੁੰਦੀਆਂ ਪ੍ਰੋਪਰਲੀ, ਇਸ ਲਈ ਜਿਹੜਾ ਕੀ ਅਸੀਂ ਕਹਿ ਸਕਦੇ ਹਾਂ ਕ੍ਰਿਸਟਲਾਈਜੇਸ਼ਨ ਮੈਥਡ ਬੈਸਟ ਮੈਥਡ ਹੈ ਐਜ਼ ਕੰਪੇਅਰ ਟੂ ਅਵੈਪੋਰੇਸ਼ਨ। ਨੈਕਸਟ ਇਜ਼ ਦਾ ਐਪਲੀਕੇਸ਼ਨ। ਐਪਲੀਕੇਸ਼ਨ ਦੇ ਅੰਡਰ ਅਸੀਂ ਦੇਖਦੇ ਹਾਂ ਪਿਊਰੀਫਿਕੇਸ਼ਨ ਆਫ ਸਾਲਟ ਫਰੋਮ ਸੀ ਵਾਟਰ। ਸੀ ਵਾਟਰ ਦੇ ਵਿੱਚੋਂ ਜਿਹੜੇ ਹੈਗੇ ਨੇ ਪਿਊਰੀਫਿਕੇਸ਼ਨ ਕੀਤੀ ਜਾਂਦੀ ਹੈ ਸਾਲਟ ਦੀ। then separation of crystals like alum हो गया, that is the pitcari and copper sulfate फटकड़ी and copper sulfate from their impure crystals। ਇਹ ਸਾਰੇ ਮੈਥਡਸ ਨੇ ਜਿਹੜੇ ਕ੍ਰਿਸਟਲਾਈਜੇਸ਼ਨ ਕੀਤੀ ਜਾਂਦੀ ਆ ਜਿਨ੍ਹਾਂ ਦੀ ਤੇ ਨੰਬਰ ਆਫ ਸਬਸਟੈਂਸਸ ਨੇ ਫਾਰਮ ਕੀਤੇ ਜਾਂਦੇ ਨੇ। ਨੈਕਸਟ ਅਸੀਂ ਗੱਲ ਕਰਾਂਗੇ ਵਾਟਰ ਪਿਊਰੀਫਿਕੇਸ਼ਨ ਇਨ ਵਾਟਰ ਟਰੀਟਮੈਂਟ ਪਲਾਂਟਸ। हाँ जी, ਉਹਦੇ ਵਿੱਚ ਇੱਕ ਟਰੀਟਮੈਂਟ ਪਲਾਂਟਸ ਦੇ ਵਿੱਚ ਨੰਬਰ ਆਫ ਥਿੰਗਸ ਆਉਂਦੀਆਂ ਨੇ। ਸੋ ਫਸਟ ਆਫ ਆਲ ਇੱਕ ਰਿਜ਼ਰਵਾਇਰ ਹੁੰਦਾ ਵਾ ਜਿਹਦੇ ਵਿੱਚ ਇੰਪਿਓਰ ਵਾਟਰ ਪ੍ਰੈਜ਼ੈਂਟ ਹੁੰਦਾ ਵਾ। ਰਿਜ਼ਰਵਾਇਰ ਦੇ ਵਿੱਚ ਜਿਹੜਾ ਹੈਗਾ ਵਾ ਇੰਪਿਓਰ ਵਾਟਰ ਹੁੰਦਾ ਵਾ। ਅੱਗੇ ਇੱਕ ਸੈਡੀਮੈਂਟੇਸ਼ਨ ਟੈਂਕ ਲੱਗਿਆ ਹੁੰਦਾ ਵਾ, ਉਹਦੇ 'ਤੇ ਜਦੋਂ ਵਾਟਰ ਜਿਹੜਾ ਹੈਗਾ ਵਾ ਸੈਡੀਮੈਂਟੇਸ਼ਨ ਟੈਂਕ ਦੇ ਵਿੱਚ ਆਏਗਾ ਦੈਨ ਜਿਹੜੇ ਸੋਲਿਡਸ ਨੇ ਉਹ ਕੀ ਹੋ ਜਾਣਗੇ, ਸੈਟਲ ਡਾਊਨ ਹੋ ਜਾਣਗੇ। ਸੈਟਲ ਡਾਊਨ ਹੋ ਜਾਣਗੇ ਅਤੇ ਅੱਗੇ ਜਿਹੜਾ ਉੱਪਰੋਂ ਪਾਣੀ ਹੋਏਗਾ ਜਾਂ ਅਸੀਂ ਇੰਪਿਓਰ ਵਾਟਰ ਹੋਏਗਾ ਉਹ ਅੱਗੇ ਦੀ ਅੱਗੇ ਚਲਾ ਜਾਏਗਾ ਲੋਡਿੰਗ ਟੈਂਕ ਦੇ ਵਿੱਚ। ਲੋਡਿੰਗ ਟੈਂਕ ਦੇ ਵਿੱਚ ਜਿਹੜੀਆਂ ਹੋਰ ਜਿਹੜੀਆਂ ਇੰਪਿਊਰਿਟੀਜ਼ ਹੋਣਗੀਆਂ, ਸਸਪੈਂਡਡ ਪਾਰਟੀਕਲਸ ਪ੍ਰੈਜ਼ੈਂਟ ਹੋਣਗੇ ਵਾਟਰ ਦੇ ਵਿੱਚ, ਉਹ ਕੀ ਹੋ ਜਾਣਗੇ ਉੱਥੇ ਸੈਡੀਮੈਂਟ ਹੋ ਜਾਣਗੇ। ਨੈਕਸਟ ਜਿਹੜਾ ਹੈਗਾ ਵਾ ਫਿਲਟਰੇਸ਼ਨ ਟੈਂਕ ਹੋਏਗਾ। ਫਿਲਟਰੇਸ਼ਨ ਟੈਂਕ ਦੇ ਕੋਲ ਜਾਏਗਾ, ਉੱਥੇ ਸਾਰੀਆਂ ਇੰਪਿਊਰਿਟੀਜ਼ ਜਿਹੜੀਆਂ ਹੈਗੀਆਂ ਫਿਲਟਰ ਆਊਟ ਹੋ ਜਾਣਗੀਆਂ। ਐਂਡ ਦੈਨ ਕਲੋਰੀਨੇਸ਼ਨ ਟੈਂਕ। ਹੁਣ ਇਹਦੇ ਵਿੱਚ ਕੀ ਆ, ਜਦੋਂ ਸਾਰੀਆਂ ਇੰਪਿਊਰਿਟੀਜ਼ ਉੱਥੋਂ ਰਿਮੂਵ ਹੋ ਗਈਆਂ, ਸਮ ਮਾਈਕਰੋ ਆਰਗਨਿਜ਼ਮ ਜਿਹੜੇ ਬਚ ਗਏ ਨੇ ਪਾਣੀ ਦੇ ਵਿੱਚ ਉਹ ਕਲੋਰੀਨੇਸ਼ਨ ਟੈਂਕ ਦੇ ਵਿੱਚ ਕਲੋਰੀਨ ਦੀ ਹੈਲਪ ਦੇ ਨਾਲ ਸਾਰੇ ਰਿਮੂਵ ਹੋ ਜਾਣਗੇ। ਦੈਨ ਜਿਹੜਾ ਹੈਗਾ ਵਾ ਵਾਟਰ ਸਪਲਾਈ ਟੂ ਹੋਮਸ, ਮੀਨਸ ਪਿਓਰ ਵਾਟਰ ਜਿਹੜਾ ਸਾਫ਼ ਪਾਣੀ ਹੈਗਾ ਉਹ ਅੱਗੇ ਹੋਮਸ ਤੱਕ ਚਲਾ ਜਾਏਗਾ। ਨੈਕਸਟ ਅਸੀਂ ਗੱਲ ਕਰਦੇ ਹਾਂ ਫਿਜ਼ੀਕਲ ਵਰਸਸ ਕੈਮੀਕਲ ਚੇਂਜਸ। ਹੁਣ ਕੈਮੀਕਲ ਚੇਂਜਸ ਅਤੇ ਫਿਜ਼ੀਕਲ ਚੇਂਜਸ ਕੀ ਹੁੰਦੇ ਨੇ।
ਕੈਮੀਕਲ ਚੇਂਜਸ ਨੇ ਜਿਹੜੇ ਨਾਟ ਈਜ਼ਲੀ ਰਿਵਰਸ, ਜਿਹੜੇ ਕੈਮੀਕਲ ਚੇਂਜ ਹੁੰਦਾ ਉਹ ਰਿਵਰਸ ਨਹੀਂ ਹੋਏਗਾ, ਬਟ ਫਿਜ਼ੀਕਲ ਜਿਹੜਾ ਚੇਂਜ ਹੈ ਉਹ ਰਿਵਰਸ ਹੋ ਸਕਦਾ ਵਾ। ਕੈਮੀਕਲ ਚੇਂਜ ਦੇ ਵਿੱਚ ਨਿਊ ਪ੍ਰੋਡਕਟਸ ਨਹੀਂ ਬਣਦੇ, ਬਟ ਜਿਹੜੇ ਨਵੇਂ ਪ੍ਰੋਡਕਟਸ ਨੇ ਉਹ ਫਿਜ਼ੀਕਲ ਚੇਂਜ ਦੇ ਵਿੱਚ ਜਿਹੜੇ ਫਿਜ਼ੀਕਲ ਚੇਂਜ ਆ ਉਹਦੇ ਵਿੱਚ ਨੋ ਨਿਊ ਪ੍ਰੋਡਕਟਸ, ਨਵੇਂ ਜਿਹੜੇ ਪ੍ਰੋਡਕਟਸ ਫਾਰਮ ਨਹੀਂ ਹੁੰਦੇ, ਬਟ ਕੈਮੀਕਲ ਚੇਂਜ ਦੇ ਵਿੱਚ ਨਵੇਂ ਪ੍ਰੋਡਕਟਸ ਫਾਰਮ ਹੋ ਜਾਂਦੇ ਨੇ। ਰਿਐਕਟੈਂਟਸ ਯੂਜ਼ਡ ਅਪ ਜਿਹੜੇ ਹੈਗੇ ਨੇ ਕੈਮੀਕਲ ਚੇਂਜ ਦੇ ਵਿੱਚ ਰਿਐਕਟੈਂਟਸ, ਮਤਲਬ ਅਸੀਂ ਗੱਲ ਕਰਦੇ ਹਾਂ ਦੋ ਚੀਜ਼ਾਂ ਮਿਲ ਕੇ ਇੱਕ ਤੀਸਰੀ ਚੀਜ਼ ਫਾਰਮ ਕਰ ਰਹੀਆਂ, ਜਿਹੜੀਆਂ ਪਹਿਲਾਂ ਦੋ ਚੀਜ਼ਾਂ ਮਿਲੀਆਂ ਸੀ ਉਹਨਾਂ ਨੂੰ ਅਸੀਂ ਰਿਐਕਟੈਂਟਸ ਬੋਲਾਂਗੇ। ਰਿਐਕਟੈਂਟਸ ਮਿਲ ਕੇ ਪ੍ਰੋਡਕਟ ਫਾਰਮ ਕਰਦੇ ਨੇ, ਰਿਐਕਟੈਂਟਸ ਯੂਜ਼ ਅਪ ਹੋ ਜਾਂਦੇ ਨੇ, ਬਟ ਜਿਹੜੇ ਹੈਗੇ ਨੇ ਫਿਜ਼ੀਕਲ ਚੇਂਜ ਦੇ ਵਿੱਚ ਪ੍ਰੋਪਰਲੀ ਜਿਹੜੇ ਹੈਗੇ ਨੇ ਰਿਐਕਟੈਂਟ ਯੂਜ਼ ਅਪ ਨਹੀਂ ਹੁੰਦੇ। ਦੈਨ ਆਫਟਨ ਹੀਟ ਲਾਈਟ ਸਾਊਂਡ ਫਿਜ਼ਿੰਗ ਅਕਰ, ਜਦੋਂ ਮਤਲਬ ਰਿਐਕਸ਼ਨ ਹੁੰਦੀ ਹੈ, ਕੈਮੀਕਲ ਚੇਂਜ ਹੁੰਦਾ, ਹੀਟ ਆ ਜਿਹੜੀ ਜਾਂ ਲਾਈਟ ਕਹਿੰਦੇ ਆ, ਸਾਊਂਡ ਕਹਿ ਦਿੰਦੇ ਆ, ਠੀਕ ਆ, ਆਵਾਜ਼ ਛਾਂ ਦੀ ਆਵਾਜ਼ ਜਿਹੜੀ ਉਹ ਪ੍ਰੋਡਿਊਸ ਹੁੰਦੀ ਆ, ਬਟ ਜਿਹੜਾ ਫਿਜ਼ੀਕਲ ਚੇਂਜ ਦੇ ਵਿੱਚ ਇੱਦਾਂ ਨਹੀਂ ਹੁੰਦਾ। ਇਲੈਕਟ੍ਰੀਸਿਟੀ ਮੇ ਬੀ ਪ੍ਰੋਡਿਊਸਡ, ਇਲੈਕਟ੍ਰੀਸਿਟੀ ਪ੍ਰੋਡਿਊਸ ਹੁੰਦੀ ਆ, ਬਟ ਫਿਜ਼ੀਕਲ ਚੇਂਜ ਦੇ ਵਿੱਚ ਇਲੈਕਟ੍ਰੀਸਿਟੀ ਪ੍ਰੋਡਿਊਸ ਨਹੀਂ ਹੋਏਗੀ। ਪ੍ਰੈਸੀਪਿਟੇਟ ਮੇ ਬੀ ਫਾਰਮ, ਕੈਮੀਕਲ ਚੇਂਜ ਦੇ ਵਿੱਚ ਪ੍ਰੈਸੀਪਿਟੇਟ ਪੀਪੀਟੀਜ਼ ਜਿਹਨੂੰ ਅਸੀਂ ਕ੍ਰਿਸਟਲਸ ਕਹਿ ਸਕਦੇ ਹਾਂ ਉਹ ਫਾਰਮ ਹੋ ਜਾਂਦੇ ਨੇ, ਬਟ ਫਿਜ਼ੀਕਲ ਚੇਂਜ ਦੇ ਵਿੱਚ ਇੱਦਾਂ ਕੁਛ ਨਹੀਂ ਹੁੰਦਾ। ਫੋਰ ਐਗਜ਼ਾਮਪਲ ਅਸੀਂ ਦੇਖਦੇ ਹਾਂ ਜਿਹੜੇ ਹੈਗੇ ਨੇ ਵੁੱਡ ਬਰਨਿੰਗ, ਜਦੋਂ ਇੱਕ ਵਾਰੀ ਨੀਚੇ ਡਾਇਗਰਾਮ ਦਿਖਾਈ ਗਈ ਆ ਜਿੱਦਾਂ ਪਾਣੀ ਜਿਹੜੇ ਹੈਗੇ ਨੇ ਲੱਕੜੀ ਨੂੰ ਅੱਗ ਲੱਗ ਜਾਂਦੀ ਆ, ਦੈਨ ਇੱਕ ਵਾਰੀ ਜੋ ਸੁਆਹ ਬਣ ਗਈ ਹੈ ਜਿਹੜੀ ਹੈਗੀ ਲੱਕੜੀ ਜਲਣ ਤੋਂ ਬਾਅਦ ਦੁਬਾਰਾ ਅਸੀਂ ਲੱਕੜੀ ਨਹੀਂ ਬਣਾ ਸਕਦੇ ਉਹਦੇ ਤੋਂ, ਠੀਕ ਆ, ਦੈਟ ਇਜ਼ ਦਾ ਕੈਮੀਕਲ ਚੇਂਜ। ਇੱਕ ਵਾਰੀ ਚੇਂਜ ਹੋ ਗਿਆ ਦੈਨ ਰਿਵਰਸ ਨਹੀਂ ਹੋਏਗਾ। ਬਟ ਔਨ ਦਾ ਅਦਰ ਹੈਂਡ ਫਿਜ਼ੀਕਲ ਦੀ ਗੱਲ ਕਰੀਏ, ਆਈਸ ਮਿਲਟਿੰਗ, ਵਾਟਰ ਨੂੰ ਕੂਲ ਟੈਂਪਰੇਚਰ 'ਤੇ ਰੱਖਾਂਗੇ ਤਾਂ ਉਹ ਕਿਹਦੇ 'ਚ ਫਾਰਮ ਹੋ ਜਾਏਗਾ, ਉਹ ਸੋਲਿਡ ਹੋ ਜਾਏਗਾ, ਮੀਨਸ ਜਿਹੜੀ ਹੈਗੀ ਆ ਆਈਸ ਫਾਰਮ ਕਰੇਗਾ, ਬਟ ਆਈਸ ਮਿਲਟ ਕਰਕੇ ਕੀ ਬਣਾ ਦੇਗੀ, ਦੁਬਾਰਾ ਤੋਂ ਵਾਟਰ ਬਣ ਜਾਏਗਾ, ਠੀਕ ਆ, ਦੈਟ ਇਜ਼ ਦਾ ਫਿਜ਼ੀਕਲ ਚੇਂਜ, ਮਤਲਬ ਰਿਵਰਸੀਬਲ ਹੋ ਰਿਹਾ ਵਾ। ਨੈਕਸਟ ਟੋਪਿਕ ਇਜ਼ ਦਾ ਐਲੀਮੈਂਟਸ। ਹਾਂਜੀ ਸਟੂਡੈਂਟਸ, ਅਸੀਂ ਐਲੀਮੈਂਟਸ ਦੇਖਦੇ ਹਾਂ। ਐਲੀਮੈਂਟਸ ਕੀ ਹੁੰਦੇ ਨੇ, ਉਹ ਵਾਲੇ ਜਿਹੜੇ ਹੈਗੇ ਨੇ ਸਬਸਟਾਂਸਿਸ ਨੇ ਜਿਹੜੇ ਸੇਮ ਟਾਈਪ ਆਫ ਐਟਮਸ ਤੋਂ ਮਿਲ ਕੇ ਬਣਦੇ ਨੇ, ਮੈਟਲਸ, ਨੋਨ ਮੈਟਲਸ ਐਂਡ ਮੈਟਾਲੋਇਡਸ। ਸੋ ਸਟੂਡੈਂਟਸ ਅਸੀਂ ਮੈਟਲਸ, ਨੋਨ ਮੈਟਲਸ ਐਂਡ ਮੈਟਾਲੋਇਡਸ ਦੀ ਗੱਲ ਪਹਿਲਾਂ ਹੀ ਕਰ ਚੁੱਕੇ ਹਾਂ। ਸੋ ਆਪਾਂ ਅੱਗੇ ਚੱਲਦੇ ਹਾਂ ਲਾਈਕ ਮਿਕਸਚਰਸ। ਸੋ ਅਗਲਾ ਜਿਹੜਾ ਡਿਫਰੈਂਸ ਹੈ ਉਹ ਮਿਕਸਚਰ ਅਤੇ ਕੰਪਾਊਂਡਸ ਦੇ ਵਿੱਚ ਹੈ। ਜੋ ਅਸੀਂ ਮਿਕਸਚਰ ਕੀ ਹੁੰਦਾ, ਐਲੀਮੈਂਟਸ ਔਰ ਕੰਪਾਊਂਡਸ ਆਰ ਸਿੰਪਲੀ ਮਿਕਸਡ, ਸੋ ਨੋ ਨਿਊ ਸਬਸਟਾਂਸਿਸ ਫਾਰਮਡ। ਬਟ ਕੰਪਾਊਂਡਸ ਦੇ ਵਿੱਚ ਕੀ ਹੁੰਦਾ ਵਾ, ਸਬਸਟਾਂਸਿਸ ਆਰ ਰਿਐਕਟਡ ਟੂਗੈਦਰ ਵਿਦ ਈਚ ਅਦਰ ਟੂ ਮੇਕ ਨਿਊ ਸਬਸਟਾਂਸ। ਮਿਕਸਚਰ ਦੇ ਵਿੱਚ ਕੋਈ ਵੀ ਨਿਊ ਸਬਸਟਾਂਸ ਜਿਹੜਾ ਹੈਗਾ ਨਹੀਂ ਫਾਰਮ ਹੋਏਗਾ, ਜਸਟ ਵੈਸੇ ਹੀ ਜਿਹੜੀਆਂ ਹੈਗੇ ਟੂ ਐਲੀਮੈਂਟਸ ਜਾਂ ਕਹਿ ਸਕਦੇ ਹਾਂ ਕੰਪਾਊਂਡ ਜਿਹੜੇ ਸਿੰਪਲੀ ਮਿਕਸ ਹੋ ਜਾਂਦੇ ਨੇ। ਸੈਕਿੰਡ ਦੀ ਗੱਲ ਕਰੀਏ, ਜਿਹੜੇ ਹੈਗੇ ਨੇ ਮਿਕਸਚਰ ਕੀ ਹੁੰਦੇ ਆ, ਐਲੀਮੈਂਟਸ ਡੂ ਨਾਟ ਕੰਬਾਈਨ ਇਨ ਫਿਕਸਡ ਰੇਸ਼ੋ। ਮਿਕਸਚਰਸ ਦੇ ਵਿੱਚ ਐਲੀਮੈਂਟਸ ਕੰਬਾਈਨ ਫਿਕਸ ਰੇਸ਼ੋ ਦੇ ਵਿੱਚ ਕੰਬਾਈਨ ਨਹੀਂ ਕਰਦੇ, ਵੈਸੇ ਹੀ ਆਪਸ 'ਚ ਲੱਗ ਜਾਂਦੇ ਨੇ, ਕੋਈ ਖਾਸ ਜਿਹੜੀ ਹੈਗੀ ਆ ਰੇਸ਼ੋ ਦੇ ਵਿੱਚ ਉਹ ਆਪਸ 'ਚ ਕੰਬਾਈਨ ਨਹੀਂ ਹੁੰਦੇ। ਬਟ ਕੰਪਾਊਂਡਸ ਦੇ ਵਿੱਚ ਜਿਹੜੇ ਹੈਗੇ ਨੇ ਦੇ ਕੰਬਾਈਨ ਟੂਗੈਦਰ ਇਨ ਫਿਕਸ ਰੇਸ਼ੋ ਅਕੋਰਡਿੰਗ ਟੂ ਦੇਅਰ ਮਾਸਿਸ। ਆਪਣੇ ਮਾਸ ਦੇ ਅਕੋਰਡਿੰਗ ਜਿਹੜੇ ਕੰਪਾਊਂਡ ਦੇ ਵਿੱਚ ਜਿਹੜੇ ਐਲੀਮੈਂਟਸ ਆਪਸ 'ਚ ਜੁੜਦੇ ਨੇ ਉਹ ਕੀ ਆ, ਕਿਸੇ ਫਿਕਸ ਰੇਸ਼ੋ ਦੇ ਵਿੱਚ ਜੁੜਦੇ ਨੇ। ਬਟ ਮਿਕਸਚਰ ਦੀ ਗੱਲ ਕਰੀਏ, ਪ੍ਰੋਪਰਟੀਜ਼ ਆਫ ਇਟਸ ਕੰਪੋਨੈਂਟਸ ਕਹਿੰਦਾ ਕੀ ਹੁੰਦੀਆਂ ਨੇ, ਆ ਮਿਕਸਚਰ ਸ਼ੋ ਦਾ ਪ੍ਰੋਪਰਟੀਜ਼ ਆਫ ਇਟਸ ਕੰਪੋਨੈਂਟਸ, ਮਤਲਬ ਕੋਈ ਅਸੀਂ ਕਹਿੰਦੇ ਹਾਂ ਏ ਅਤੇ ਬੀ ਮਿਲ ਕੇ ਇੱਕ ਮਿਕਸਚਰ ਬਣਾਉਂਦੇ ਨੇ, ਏ ਦੀਆਂ ਅੱਡ ਪ੍ਰੋਪਰਟੀਜ਼ ਹੋਣਗੀਆਂ, ਬੀ ਦੀਆਂ ਅੱਡ ਪ੍ਰੋਪਰਟੀਜ਼ ਹੋਣਗੀਆਂ, ਉਹ ਦੋਨੇ ਹੀ ਆਪਣੇ ਮਿਕਸਚਰ ਦੇ ਵਿੱਚ ਸ਼ੋ ਕਰਨਗੇ। ਬਟ ਅਸੀਂ ਕੰਪਾਊਂਡ ਦੀ ਗੱਲ ਕਰੀਏ, ਥਰਡ ਪੁਆਇੰਟ ਦੇਖੋ ਬੱਚੇ, ਕੰਪਾਊਂਡ ਡਜ਼ ਨਾਟ ਸ਼ੋ ਦਾ ਪ੍ਰੋਪਰਟੀਜ਼ ਆਫ ਕੰਪੋਨੈਂਟ ਐਲੀਮੈਂਟਸ। ਮਤਲਬ ਜਦੋਂ ਇੱਕ ਵਾਰੀ ਕੋਈ ਕੰਪਾਊਂਡ ਬਣ ਗਿਆ ਤਾਂ ਉਹਦੇ ਵਿੱਚ ਜੋ ਉਹਦੇ ਐਲੀਮੈਂਟਸ ਹੋਣਗੇ, ਐਲੀਮੈਂਟਸ ਤੋਂ ਮਿਲ ਕੇ ਕੰਪਾਊਂਡ ਫਾਰਮ ਹੁੰਦੇ ਨੇ, ਤਾਂ ਐਲੀਮੈਂਟਸ ਆਪਣੇ ਜਿਹੜੇ ਹੈਗੇ ਨੇ ਅਲੱਗ ਤੋਂ ਜਿਹੜੀਆਂ ਹੈਗੀਆਂ ਉਹਦੀਆਂ ਪ੍ਰੋਪਰਟੀ ਸ਼ੋ ਨਹੀਂ ਕਰੇਗਾ। ਫੋਰਥ ਪੁਆਇੰਟ ਦੇਖੋ, component can be easily separated by any mechanical method which is suitable। ਹਾਂਜੀ, ਜਿਹੜੇ ਅਸੀਂ ਮਿਕਸਚਰ ਦੇ ਵਿੱਚ ਅਸੀਂ ਕੋਈ ਕਿਸੇ ਵੀ ਜਿਹੜੇ ਕੰਪੋਨੈਂਟਸ ਨੇ ਉਹਨੂੰ ਅਸੀਂ ਕਿਸੇ ਵੀ ਫਿਜ਼ੀਕਲ ਮੈਥਡ ਦੇ ਨਾਲ ਅਸੀਂ ਉਹਨੂੰ ਸੈਪਰੇਟ ਕਰ ਸਕਦੇ ਹਾਂ। ਮਿਕਸਚਰ ਦੇ ਵਿੱਚੋਂ ਏ ਅਤੇ ਬੀ ਨੂੰ ਈਜ਼ੀਲੀ ਸੈਪਰੇਟ ਕੀਤਾ ਜਾ ਸਕਦਾ ਵਾ, ਬਟ ਅਸੀਂ ਕੰਪਾਊਂਡ ਦੇ ਵਿੱਚ ਕੀ ਕਰਦੇ ਹਾਂ, ਕੰਪੋਨੈਂਟਸ ਕੈਨ ਨਾਟ ਬੀ ਸੈਪਰੇਟਡ ਫਰੋਮ ਈਚ ਅਦਰ ਬਾਈ ਸਿੰਪਲ ਮਕੈਨੀਕਲ ਮੈਥਡਸ। ਓਕੇ, ਨੈਕਸਟ ਇਜ਼ ਦਾ ਐਗਜ਼ਾਮਪਲ ਅਸੀਂ ਗੱਲ ਕਰਦੇ ਹਾਂ ਆਇਰਨ ਐਂਡ ਸਲਫਰ। ਆਇਰਨ ਅਤੇ ਸਲਫਰ ਮਿਕਸ ਹੋ ਕੇ ਇੱਕ ਮਿਕਸਚਰ ਬਣਾਉਂਦੇ ਨੇ, ਤਾਂ ਉਹ ਕੀ ਹੋਏਗਾ, ਮਿਕਸਚਰ ਹੋਏਗਾ। ਦੈਨ ਕੰਪਾਊਂਡ ਆਇਰਨ ਐਂਡ ਸਲਫਰ ਰਿਐਕਟ ਟੂ ਫਾਰਮ ਆਇਰਨ ਸਲਫਾਈਡ। ਜਦੋਂ ਆਇਰਨ ਅਤੇ ਸਲਫਰ ਮਿਲ ਕੇ ਕੀ ਬਣਾਉਂਦੇ ਨੇ, ਆਇਰਨ ਸਲਫਾਈਡ ਬਣਾਉਂਦੇ ਨੇ, ਤਾਂ ਉਹ ਕੀ ਹੋਏਗਾ, ਕੰਪਾਊਂਡ ਹੋਏਗਾ।
ਸੋ ਨੈਕਸਟ ਇਜ਼ ਦਾ ਲਾ ਆਫ ਕੌਂਸਟੈਂਟ ਪ੍ਰਪੋਰਸ਼ਨਸ ਕੀ ਹੋਏਗਾ, ਜਦੋਂ when a compound is formed two or more elements combine in fixed ratio according to their masses। ਜਦੋਂ ਕੋਈ ਵੀ ਜਿਹੜੇ ਹੈਗੇ ਨੇ ਕੰਪਾਊਂਡ ਫਾਰਮ ਹੁੰਦੇ ਨੇ, ਦੋ ਜਾਂ ਦੋ ਤੋਂ ਜ਼ਿਆਦਾ ਐਲੀਮੈਂਟਸ ਜੁੜ ਕੇ ਇੱਕ ਕੰਪਾਊਂਡ ਫਾਰਮ ਕਰਦੇ ਨੇ, ਦੈਨ ਉਹਨਾਂ ਦੀ ਰੇਸ਼ੋ ਜਿਹੜੀ ਹੁੰਦੀ ਆ ਫਿਕਸ ਹੁੰਦੀ ਆ ਅਕੋਰਡਿੰਗ ਟੂ ਦੇਅਰ ਮਾਸਸ। ਮਾਸਸ ਜਿਹੜੇ ਮਾਸ ਨੂੰ ਲੈ ਕੇ ਉਹਨਾਂ ਦੀ ਜਿਹੜੀ ਫਿਕਸ ਰੇਸ਼ੋ ਹੋਏਗੀ। ਫੋਰ ਐਗਜ਼ਾਮਪਲ ਵਾਟਰ ਹੈ, ਵਾਟਰ ਹੁਣ H2O ਫਾਰਮੂਲਾ ਹੈ ਵਾਟਰ ਦਾ, ਇਹਦੇ ਵਿੱਚ 2 ਹਾਈਡਰੋਜਨਸ ਲੱਗੇ ਹੋਏ ਨੇ ਅਤੇ 1 ਆਕਸੀਜਨ ਲੱਗੀ ਹੋਈ ਆ। ਜੇ ਅਸੀਂ ਹੁਣ ਦੇਖੀਏ ਇਹਨਾਂ ਦਾ ਕੀ ਆ, ਹਾਈਡਰੋਜਨ ਅਤੇ ਆਕਸੀਜਨ ਹੀ ਹੈ, ਤਾਂ ਇਹਨਾਂ ਦੇ ਮਾਸ ਦੇ ਅਕੋਰਡਿੰਗ 1:8 ਰੇਸ਼ੋ ਹੋਏਗੀ। ਮੀਨਸ ਜਿਹੜਾ ਹੈਗਾ ਵਾ ਮਾਸ ਦੇ ਅਕੋਰਡਿੰਗ ਦੇਖੀਏ ਤਾਂ ਅਸੀਂ ਹੁਣ ਇਹਦੇ ਵਿੱਚ ਜਿਹੜੀ ਹੈਗੀ ਆ ਉਹ ਕੀ ਰੇਸ਼ੋ ਲਵਾਂਗੇ, ਇਹਦੀ 1:8 ਲਵਾਂਗੇ। ਬਿਕੋਜ਼ ਆਫ ਹਾਈਡਰੋਜਨ ਦਾ ਕਿੰਨਾ ਹੁੰਦਾ ਵਾ ਅਟੋਮਿਕ ਨੰਬਰ, ਜਿਹੜਾ ਅਟੋਮਿਕ ਮਾਸ 1 ਹੀ ਹੋਏਗਾ। ਆਕਸੀਜਨ ਦਾ ਕੀ ਆਏਗਾ 16 ਆ ਜਾਏਗਾ, ਜਾਂ ਜੇ ਉਹ 2 ਨੇ ਤਾਂ ਦੈਨ ਅਸੀਂ ਕੀ ਕਰਾਂਗੇ ਉਹਨੂੰ ਡਿਵਾਈਡ ਕਰ ਦੇਵਾਂਗੇ, ਤਾਂ ਰੇਸ਼ੋ ਜਿਹੜੀ ਹੈਗੀ ਆ ਸਾਡੇ ਕੋਲ ਕੀ ਹੈ 2:16, ਤਾਂ 1:8 ਰਹਿ ਜਾਏਗੀ। ਦੈਨ ਇਜ਼ ਦਾ ਲਾ ਆਫ ਕੰਜ਼ਰਵੇਸ਼ਨ ਆਫ ਮਾਸ। ਕੰਜ਼ਰਵੇਸ਼ਨ ਆਫ ਮਾਸ ਮਤਲਬ ਚਾਹੇ ਕੋਈ ਫਿਜ਼ੀਕਲ ਚੇਂਜ ਹੋਈ ਜਾਵੇ, ਚਾਹੇ ਕੋਈ ਕੈਮੀਕਲ ਚੇਂਜ ਹੋਏ, ਜਿਹੜਾ ਮਾਸ ਹੈ ਉਹ ਹਮੇਸ਼ਾ ਕੀ ਰਹਿੰਦਾ ਵਾ, ਕੰਜ਼ਰਵ ਰਹਿੰਦਾ ਵਾ। ਮੀਨਸ ਮਾਸ ਕੈਨ ਨਾਈਦਰ ਬੀ ਕ੍ਰੀਏਟਡ ਨੋਰ ਬੀ ਡਿਸਟਰੋਇਡ ਇਨ ਕੈਮੀਕਲ ਰਿਐਕਸ਼ਨ। ਸੋ ਸਟੂਡੈਂਟਸ ਤੁਹਾਡਾ ਚੈਪਟਰ ਜਿਹੜਾ ਹੈਗਾ ਵਾ ਕੰਪਲੀਟ ਹੋ ਜਾਂਦਾ ਹੈ। ਥੈਂਕ ਯੂ।